ਅੱਜ ਮੋਹਾਲੀ ਦੇ ਡੀਸੀ ਦਫ਼ਤਰ ਦੇ ਬਾਹਰ ਲਖੀਮਪੁਰ ਖੇਰੀ ਦੇ ਦੋਸ਼ੀ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਦਾ ਪੁਤਲਾ ਫੂਕਿਆ ਗਿਆ। ਇੰਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਜੇ ਮਿਸ਼ਰਾ ਟੈਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਪਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਕੀ ਪਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਕੀ ਪਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਮੋਦੀ ਮਰ ਗਿਆ ਜਾਣ ਕੇ ਲੋਕਾਂ ਥੱਲੇ ਆਣ ਕੇ, ਮੋਦੀ ਮਰ ਗਿਆ ਜਾਣ ਕੇ ਲੋਕਾਂ ਥੱਲੇ ਆਣ ਕੇ। ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ। ਅੱਜ ਅਸੀਂ ਜਿਹੜਾ ਯੂਪੀ ਪਰ ਲਖੀਮਪੁਰ ਖੀਰੀ ਦੇ ਕਿਸਾਨਾਂ ਗੱਲ ਸ਼ਹੀਦ ਕੀਤੇ ਤੇ ਅਜੇ ਮਿਸ਼ਰਾ ਟੈਨੀ ਨੇ, ਉਹਨੂੰ ਨਾ ਸਜ਼ਾ ਮਿਲੀ ਹੈ ਨਾ ਸਾਡੇ ਸ਼ਹੀਦਾਂ ਨੂੰ ਇਨਸਾਫ ਮਿਲਿਆ। ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਅਸੀਂ ਪੰਜਾਬ ਦੇ ਸਾਰੇ ਹੈੱਡਕੁਆਰਟਰ ਦੇ ਜ਼ਿਲ੍ਹਿਆਂ ਵਿੱਚ ਪੁਤਲੇ ਫੂਕ ਰਹੇ ਹਾਂ ਵੀ ਤਾਂ ਕਿ ਕੇਂਦਰ ਸਰਕਾਰ ਜਾਗ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਵੀ ਹਲੇ ਕਿਸਾਨ ਜਿਹੜੇ ਕਹੀ ਜਾਂਦੇ ਵੀ ਖੇਰੂ ਖੇਰੂ ਹੋ ਗਏ, ਵੀ ਕਿਸਾਨ ਇੱਕਜੁੱਟਤਾ ਹੈਗੀ, ਜੋਗਲ ਇਨਸਾਫ ਨਹੀਂ ਮਿਲਦਾ, ਅਸੀਂ ਫਿਰ ਇਨਸਾਫ ਦਿਵਾਉਣ ਖਾਤਰ ਇਕੱਠੇ ਹਾਂ। ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਹੁਣ ਤੱਕ ਕਾਰਵਾਈ ਕਿਉਂ ਨਹੀਂ, ਜਾਂ ਤੁਸੀਂ ਲੱਗਦਾ ਇਹਦੇ ਵਿੱਚ ਪੱਤਰਕਾਰ ਵੀ ਜਿਹੜੀ ਆ ਉਹਦੇ ਵਿੱਚ ਸ਼ਹੀਦ ਹੋਇਆ ਸੀਗਾ? ਇਹ ਤਾਂ ਜੀ ਉਹਨਾਂ ਨੇ ਕੋਈ ਦੇਖਿਆ ਹੀ ਨਹੀਂ ਵੀ ਇਹ ਪੱਤਰਕਾਰ ਹੈ ਕਿ ਕਿਸਾਨ ਹੈ ਕੋਈ ਮਜ਼ਦੂਰ ਹੈ। ਉਹਨਾਂ ਨੇ ਤਾਂ ਇੱਕ ਭੀੜ ਨੂੰ ਖੰਡਾਰਨ ਵਾਸਤੇ ਜਿਹੜਾ ਦੇਖਿਆ ਉਹਦੇ ਪਰ ਗੱਡੀਆਂ ਚੜ੍ਹਾਤੀਆਂ। ਬਹੁਤ ਮੰਦਭਾਗੀ ਘਟਨਾ ਸੀ ਜਿਹੜੀ ਉਹ ਹੋਈ ਹੈ, ਕਿਉਂ ਕਿਸੇ ਨੂੰ ਅਚਾਨਕ ਖੜ੍ਹੇ ਨੂੰ ਕੁਚਲ ਦੇਣਾ ਦੇਖੋ ਕਿੰਨਾ ਆਈਆਂ। ਹੁਣ ਆਪਾਂ ਸਾਈਡ 'ਤੇ ਖੜ੍ਹੇ ਹਾਂ, ਆਪਣੇ ਪਰ ਗੱਡੀਆਂ ਚੜ੍ਹਾ ਦੇਣੀਆਂ ਕਿੰਨਾ ਮਾੜੀ ਗੱਲ ਹੈ। ਅਜੇ ਤੱਕਰ ਇਨਸਾਫ ਵੀ ਨਹੀਂ ਮਿਲਿਆ, ਪਰ ਇੱਕ ਸਾਲ ਬਾਅਦ ਉਹਨਾਂ ਨੂੰ ਮਿਲਣੇ ਦੀ ਇਜਾਜ਼ਤ ਦਿੱਤੀ ਸੀ। ਸਾਲ ਬਾਅਦ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚਾ ਮਿਲ ਕੇ ਆਇਆ ਤਾਂ ਉਹਨਾਂ ਨੂੰ ਮਿਲਣ ਵੀ ਨਹੀਂ ਦਿੰਦੇ, ਨਾ ਅਗਵਾਈਆਂ ਦੇਣ ਦਿੰਦੇ ਉਹਨਾਂ ਪਰ। ਸਰਕਾਰ ਕੇਂਦਰ ਸਰਕਾਰ ਦਾ ਇੰਨਾ ਦਬਦਬਾ ਬਣਿਆ ਵਾ ਵੀ ਉੱਤੇ ਜਮ੍ਹਾਂ ਆਵਾਜ਼ ਬੰਦ ਕਰੀ ਵੀ ਆਈ। ਸ਼ਹੀਦ ਅਮਰ ਰਹਿਣ।